ਮੈਂ ਉਸ ਧਰਤੀ ਨੂੰ ਨਮਸਕਾਰ ਕਰਨਾ ਹੈ ਕਿਉਂਕਿ ਮਨ ਚ ਕਿੰਨੇ ਚਿਰ ਦੀ ਬਜਾਰ ਸੀ ਵੀ ਜਦੋਂ ਦਾ ਅੰਦੋਲਨ ਚੱਲਦਾ ਵੀ ਜਿੰਨੇ ਵੀ ਤਿਉਹਾਰ ਆਏ ਉਹ ਆਪਾਂ ਕਿਸੇ ਨੇ ਕਿਤੇ ਮਨਾਏ ਕਿਸੇ ਨੇ ਘਰ ਚ ਮਨਾਏ ਪਰ ਕਿਸਾਨਾਂ ਨੇ ਮਜ਼ਦੂਰਾਂ ਨੇ ਧਰਨੇ ਵਾਲਿਆਂ ਨੇ ਕਹਲੋ ਚਾਹੇ ਬਾਬਾ ਜੀ ਨੇ ਚਾਹੇ ਨਿੰਗ ਸਿੰਘਾਂ ਨੇ ਸਾਰੇ ਤਿਉਹਾਰ ਆਪਾਂ ਇੱਥੇ ਹੀ ਮਨਾਇਆ ਮੇਰੇ ਤੋਂ ਪਹਿਲਾਂ ਬਾਬਾ ਧਰਮ ਸਿੰਘ ਜੀ ਨੇ ਖਾਲਸੇ ਦੇ ਬਾਰੇ ਦੱਸਿਆ ਵੀ ਉਹ ਪਿਓਰ ਖਾਲਸਾ ਜਿਹੜਾ ਆਪਣੇ ਹੱਕਾਂ ਦੀ ਖਾਤਰ ਲੜਦਾ ਆਪਣੇ ਜ਼ੁਲਮ ਦੀ ਖਾਤਰ ਲੜਦਾ ਜੇ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਤਾਂ ਵੀ ਖਾਲਸਾ ਲੜਦਾ ਅੱਜ ਹਰ ਇੱਕ ਇਨਸਾਨ ਜਿਹੜਾ ਧਰਮੇ ਨਾਲ ਜੁੜਿਆ ਹੋਇਆ ਆਪਣੀਆਂ ਹੱਕਾਂ ਦੀ ਖਾਤਰ ਲੜ ਰਿਹਾ ਉਹ ਵੀ ਖਾਲਸਾ ਕਲਾ ਗੁਰੂ ਸਾਹਿਬਾਨ ਨੇ ਉਹੀ ਖਾਲਸਾ ਨੇ ਜੜਿਆ ਅੱਜ ਅੰਦੋਲਨ ਦੇ ਨਾਲ ਜੁੜਿਆ ਹਰ ਇੱਕ ਬੰਦਾ ਖਾਲਸਾ ਚਾਹੇ ਉਹ ਲੰਗਰ ਪਾਣੇ ਦੀ ਸੇਵਾ ਕਰ ਰਿਹਾ ਹੈ ਚਾਹੇ ਉਹ ਚਾਹ ਪਾਣੇ ਦੀ ਸੇਵਾ ਕਰ ਰਿਹਾ ਹੈ ਉਹ ਚਾਹੇ ਉਹ ਟੈਂਡ ਦੀ ਸੇਵਾ ਕਰ ਰਿਹਾ ਹੈ ਚਾਹੇ ਉਹ ਗੁਰਵਾਣੀ ਦੀ ਸੇਵਾ ਕਰ ਰਿਹਾ ਅੱਜ ਹਰ ਇੱਕ ਬੰਦਾ ਖਾਲਸਾ ਹੋ ਜਿਹੜਾ ਜ਼ੁਲਮ ਦੀ ਖਾਤਰ ਲੜ ਰਿਹਾ ਮੈਂ ਇਸ ਗਾਜੀਪੁਰ ਦੀ ਧਰਤੀ ਨੂੰ ਫੇਰ ਦੁਬਾਰਾ ਅਨਮਸ਼ਕਰ ਕਰਨ ਆਇਆ ਕਿਉਂਕਿ ਟਕੈਤ ਸਾਹਿਬ ਨੇ ਇੱਕ ਇਨਸਾਨੀ ਅੰਦੋਲਨ ਨੂੰ ਇੰਨਾ ਹੁਲਾਰਾ ਦਿੱਤਾ ਭੈਣਾ ਵੱਡੇ ਭਾਈਆਂ ਦੇ ਭੈਣਾ ਦੇ ਬਜ਼ੁਰਗਾਂ ਨੇ ਇੰਨਾ ਸਾਥ ਦਿੱਤਾ ਵੀ ਹੁਣ ਇਹ ਅੰਦੋਲਨ ਇਕੱਲਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਅੰਦੋਲਨ ਨਹੀਂ ਰਿਹਾ ਇਹ ਪੂਰੇ ਵਰਲਡ ਦੇ ਵਿੱਚ ਅੰਦੋਲਨਾਂ ਚਾਹੇ ਆਪਣੇ ਘਰਾਂ ਦੇ ਵਿੱਚ ਬੱਚੇ ਜਾਂ ਸਾਥੀ ਬੈਠੇ ਨੇ ਉਹਨਾਂ ਦੇ ਸਿਰਫ ਤਨ ਜਿਹੜਾ ਸਰੀਰ ਆ ਉਹੀ ਘਰਾਂ ਵਿੱਚ ਆ ਜਿਹੜਾ ਮਨ ਆ ਉਹ ਹਰ ਇੱਕ ਦਾ ਧਰਨੇ ਨਾਲ ਜੁੜਿਆ ਹੋਇਆ ਸਵੇਰੇ ਉੱਠਦਾ ਹਰ ਇੱਕ ਸੋਚਦਾ ਵੀ ਧਰਨੇ ਦੀ ਖਬਰ ਕੀ ਆ ਚਾਹੇ ਉਹ ਸੋਸ਼ਲ ਮੀਡੀਆ ਦੇ ਰਾਹੀਆਂ ਚਾਹੇ ਉਹ ਅਖਬਾਰ ਦੇ ਰਾਹੀਆਂ ਚਾਹੇ ਮੋਬਾਈਲ ਦੇ ਰਾਹੀਆਂ ਹਰ ਇੱਕ ਪ੍ਰਚਾਰ ਬੰਦਾ 24 ਘੰਟੇ ਹਰ ਇੱਕ ਬੰਦੇ ਦਾ ਦਿਲ ਅੰਦਰੋਂ ਧਰਨੇ ਨਾਲ ਜੁੜਿਆ ਹੋਇਆ ਮੈਂ ਵੀ ਇੱਕ ਛੋੜੀ ਇੱਕ ਗੀਤ ਦੇ ਰੂਪ ਚ ਕਿਸਾਨਾਂ ਦੇ ਹਾਲਤ ਨੂੰ ਬਿਆਨ ਕਰਦਾ ਵੀ ਕਿਸਾਨੀ ਦਾ ਸਾਡੀਆਂ ਸਰਕਾਰਾਂ ਨੇ ਕੀ ਹਾਲ ਕਰਤਾ ਅਸੀਂ ਆਪਦੀਆਂ ਜ਼ਮੀਨਾਂ ਵੀ ਖਰਾਬ ਕਰ ਲੀਆਂ ਪੈਸਟੀਸਾਈਡ ਫਰਟੀਲਾਈਜ਼ਰ ਪਾ ਕੇ ਅਸੀਂ ਪਾਣੀ ਵੀ ਖਰਾਬ ਕਰ ਲਏ ਹਵਾ ਵੀ ਖਰਾਬ ਕਰ ਲਈ ਫੇਰ ਵੀ ਸਰਕਾਰ ਸਾਡਾ ਗਾਲਾ ਕੁੱਟਣ ਲੱਗੀ ਹੋਈ ਆ ਪਰ ਆਪਾਂ ਹੋਰ ਵੀ ਤਗੜੇ ਹੋ ਕੇ ਅੰਦੋਲਨ ਨੂੰ ਮਸ਼ਹੂਰ ਕਰਨਾ ਕਿਉਂਕਿ ਜਿਵੇਂ ਆਪਾਂ ਪਹਿਲਾ ਅੰਦੋਲਨ ਸ਼ੁਰੂ ਕੀਤਾ ਸੀ ਛੋਟੇ ਜਿਹੇ ਘਰੋਂ ਚੱਲ ਪਏ ਸੀ ਵੱਡੇ ਵੱਡੇ ਕਾਫਲੇ ਵਧਦੇ ਗਏ ਹੁਣ ਘਰ ਬਣਦੇ ਗਏ ਆ ਝੌਂਪੜੀਆਂ ਬਣ ਗਈਆਂ ਪੱਕੇ ਵਿੱਚ ਮਤਲਬ ਪੱਕੇ ਘਰ ਬਣ ਗਏ ਅਸੀਂ ਸਰਕਾਰ ਨੂੰ ਫੇਰ ਵੀ ਅਗਾਹ ਕਰਦੇ ਆ ਵੀ ਸਾਨੂੰ ਪੱਕੇ ਘਰ ਅਸੀਂ ਬਿਲਡਿੰਗਾਂ ਵੀ ਬਣਾ ਸਕਦੇ ਆ ਪਰ ਹੱਕਾਂ ਤੋਂ ਪਿੱਛੇ ਨਹੀਂ ਹਟਾਂਗੇ ਤੇ ਹੁਣ ਇੱਕ ਛੋਟਾ ਜਿਹਾ ਕਿਸਾਨੀ ਅੰਦੋਲਨ ਨੂੰ ਗੀਤ ਪੇਸ਼ ਕਰਨਾ ਵੀ ਕਿਸਾਨਾਂ ਦੀ ਹਾਲਤ ਕੀ ਆ ਤੇ ਕੀ ਹੁੰਦੀ ਸਰਕਾਰਾਂ ਸਾਨੂੰ ਮਾਰਨ ਲਈ ਸਾਰੀਆਂ ਇੱਕ ਹੋ ਗਈਆਂ ਨੇ ਹੁਣ ਆਪਾਂ ਵੀ ਇੱਕ ਹੋ ਕੇ ਸਾਰੀਆਂ ਸਰਕਾਰਾਂ ਨੂੰ ਢਾਉਣਾ ਜੇ ਕੀ ਕਹਿੰਦੇਗਾ ਜੱਟਾਂ ਨੂੰ ਮਾਰਨ ਦੇ ਲਈ ਸਰਕਾਰਾਂ ਨਾਲ ਹੋ ਗਈਆਂ ਕਿਸਾਨਾਂ ਨੂੰ ਮਾਰਨ ਦੇ ਲਈ ਸਰਕਾਰਾਂ ਨਾਲ ਹੋ ਗਈਆਂ ਚਿਹਰੇ ਨੇ ਪੀੜੇ ਸਾਡੇ ਫਰਦਾਂ ਨੇ ਲਾਲ ਹੋ ਗਈਆਂ ਚੇਰੇ ਨੇ ਪੀੜੇ ਸਾਡੇ ਫਰਦਾਂ ਨੇ ਲਾਲ ਹੋ ਗਈਆਂ ਆਜੋ ਆਪਾਂ ਇਕਜੁੱਟ ਹੋ ਕੇ ਰੋਕੀਏ ਮਨਮਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਪਾਣੀ ਵੀ ਗੰਦਲੇ ਹੋਗੇ ਹਵਾ ਨਾ ਸ਼ੁੱਧ ਰਹੀ ਪਾਣੀ ਵੀ ਗੰਦਲੇ ਹੋਗੇ ਹਵਾ ਨਾ ਸ਼ੁੱਧ ਰਹੀ ਧਰਤੀ ਵਿੱਚ ਜ਼ਹਿਰਾਂ ਰਲੀਆਂ ਸਾਨੂੰ ਨਾ ਬੁੱਧ ਕੋਈ ਕੁਦਰਤ ਨੇ maaf ਨਹੀਂ ਕਰਨਾ ਕੁਦਰਤ ਨੇ maaf ਨਹੀਂ ਕਰਨਾ ਸਾਡੀ ਨਾਦਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਜੱਟਾਂ ਨੂੰ ਮਾਰਨ ਦੇ ਲਈ ਸਰਕਾਰਾਂ ਨਾਲ ਹੋ ਗਈਆਂ ਸਾਰੀਆਂ ਸਰਕਾਰਾਂ ਮਿਲੀਆਂ ਹੋਈਆਂ ਨੇ ਇਹ ਆਪਾਂ ਨੂੰ ਵਹਿਮ ਹੀ ਆ ਅੰਦਰ ਖਾਤੇ ਸਾਰੇ ਹੀ ਚੋਰ ਨੇ ਜੱਟਾਂ ਨੂੰ ਮਾਰਨ ਦੇ ਲਈ ਸਰਕਾਰਾਂ ਨਾਲ ਹੋ ਗਈਆਂ ਚਿਹਰੇ ਨੇ ਪੀੜੇ ਸਾਡੇ ਫਰਦਾਂ ਨੇ ਲਾਲ ਹੋ ਗਈਆਂ ਗਰਿਆਲਾ ਇਕ ਜੁਟ ਹੋ ਕੇ ਗਰਿਆਲਾ ਇਕ ਜੁਟ ਹੋ ਕੇ ਰੋਕੋ ਮਨਮਾਨੀ ਨੂੰ ਆਕੇ ਤੂੰ ਆਪ ਬਚਾ ਲੈ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲੈ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲੈ ਜਾਂਦੀ ਅੱਜ ਬਾਹਰ ਜਵਾਨੀ ਸਿਸਟਮ ਨੂੰ ਦੇਖ-ਦੇਖ ਕੇ ਆਪਣਾ ਸਿਸਟਮ ਇੰਨਾ ਗੰਧਲਾ ਕਰਤਾ ਇੱਥੋਂ ਭੱਜ-ਭੱਜ ਬਾਹਰ ਨੂੰ ਜਾ ਰਹੇ ਆ ਜਾਂਦੀ ਅੱਜ ਬਾਹਰ ਜਵਾਨੀ ਸਿਸਟਮ ਨੂੰ ਦੇਖ-ਦੇਖ ਕੇ ਘਣੇ ਕਈ ਰੱਖਣ ਜ਼ਮੀਨਾ ਜਾਂਦੇ ਕਈ ਵੇਚ-ਵੇਚ ਕੇ ਚੰਗੀ ਸਰਕਾਰ ਨੂੰ ਚੁਣੀਏ ਚੰਗੀ ਸਰਕਾਰ ਨੂੰ ਚੁਣੀਏ ਚੁਕੀਏ ਆ ਡਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਜਵਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲੈ ਭੁੱਲ ਕੇ ਅਜ ਭਗਤ ਸਿੰਘ ਤੇ ਉਦਮਦਿਆਂ ਖਾਬਾਂ ਨੂੰ ਦੁੱਧ ਲੱਸੀਆਂ ਪੀਵਣ ਵਾਲੇ ਖਿੱਚਦੇ ਸ਼ਰਾਬਾਂ ਨੂੰ ਜਿਹੜੇ ਕਦੇ ਪਹਿਲ ਸੀ ਦਿੰਦੇ ਜਿਹੜੇ ਕਦੇ ਪਹਿਲ ਸੀ ਦਿੰਦੇ ਕੁਸ਼ਤੀ ਪਲਵਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਡੁੱਬਦੀ ਕਿਰਸਾਨੀ ਨੂੰ ਆਕੇ ਤੂੰ ਆਪ ਬਚਾਲਾ ਲੋ ਜੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਕੱਲੀ ਕਿਸਾਨੀ ਨੂੰ ਨਹੀਂ ਸਾਰੇ ਹਿੰਦੁਸਤਾਨ ਨੂੰ ਸਾਰੇ ਭਾਰਤ ਨੂੰ ਬਚਾਉਣਾ ਇਕੱਠੇ ਹੋ ਕੇ ਐਵੇਂ ਹਲਾਰਾ ਦੇਣਾ ਵੀ ਕੱਲ ਨੂੰ ਪਰਸੋਂ ਨੂੰ 24 ਘੰਟੇ ਬਾਅਦ ਸਰਕਾਰ ਧਰਨੇ ਵਾਲਿਆਂ ਦੇ ਕਦਮਾਂ ਚ ਆਉਗੀ ਚਾਹੇ ਅੱਜ ਆ ਜਾਵੇ ਚਾਹੇ ਕੱਲ ਆ ਜਾਵੇ ਕਾਲੇ ਕਾਨੂੰਨ ਰੱਦ ਕਰਨਾ ਹੀ ਪੈਣਾ ਆਪਾਂ ਵੀ ਕਾਲੇ ਕਾਨੂੰਨ ਰੱਦ ਹੋਣ ਤੋਂ ਬਿਨਾ ਇੱਥੋਂ ਨਹੀਂ ਜਾਵਾਂਗੇ ਨਹੀਂ ਜਾਵਾਂਗੇ ਕਿਸਾਨ ਮਜ਼ਦੂਰ ਏਕਤਾ ਕਿਸਾਨ ਜੱਥੇਬੰਦੀਆਂ ਦਾ ਏਕਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਜੱਥੇਬੰਦੀਆਂ ਦਾ ਏਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ